पंजाब वन प्रेजेंट्स आजो पिंडा वाले आदी रौनक बखावा मैं सताया ते गलियां दे विच लेके जावा मैं ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨ ਅਤੇ ਪੰਜਾਬ ਵਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲ ਤੋਂ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਮਿੱਟੀ ਦੀ ਖੁਸ਼ਬੂ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਪਿੰਡ ਪੰਡੋਰੀ ਰਣ ਸਿੰਘ, ਜ਼ਿਲ੍ਹਾ ਤਰਨ ਤਾਰਨ ਦੇ ਵਿੱਚ। ਇਹ ਪਿੰਡ ਅੰਮ੍ਰਿਤਸਰ ਤੋਂ 21 ਕਿਲੋਮੀਟਰ ਅਤੇ ਤਰਨ ਤਾਰਨ ਤੋਂ 15 ਕਿਲੋਮੀਟਰ ਦੂਰ ਹੈ। ਅਤੇ ਆਹ ਦਿਖਾਉਂਦੇ ਹਾਂ ਤੁਹਾਨੂੰ ਪਿੰਡ ਦੀਆਂ ਕੁਛ ਖੂਬਸੂਰਤ ਝਲਕੀਆਂ। ਅੱਜ ਬਾਰਿਸ਼ ਬਹੁਤ ਹੀ ਜ਼ਿਆਦਾ ਤੇਜ਼ ਸੀਗੀ, ਥੋੜ੍ਹੀ ਕੁ ਬਾਰਿਸ਼ ਰੁਕੀ ਅਤੇ ਅਸੀਂ ਪਿੰਡ ਦੀ ਗੇੜੀ ਲਾਉਣ ਲਈ ਨਿਕਲੇ ਹਾਂ ਅਤੇ ਦੇਖਿਆ ਕਿ ਪਿੰਡ ਦੇ ਕੁਛ ਲੋਕ ਅੱਗ ਸੇਕ ਰਹੇ ਸੀਗੇ ਅਤੇ ਦਿਲ ਕੀਤਾ ਇਹਨਾਂ ਨਾਲ ਗੱਲਬਾਤ ਕਰਨ ਲਈ। ਆਓ ਤੁਹਾਨੂੰ ਵੀ ਅੱਗ ਸਿਕਾਉਂਦੇ ਹਾਂ, ਨਾਲੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਹੈ ਤੁਹਾਡਾ ਸਾਰਿਆਂ ਦਾ? ਅੱਗ ਸੇਕ ਰਹੇ ਹੋ ਹੈਂ? ਠੀਕ ਹੈ ਜੀ। ਅਤੇ ਭਾਅ ਜੀ ਕੀ ਕਰਦੇ ਹੋ ਤੁਸੀਂ? ਮੈਂ ਫਿਨਿਸ਼ਿੰਗ ਕਾਰਪੈਂਟਰ ਹਾਂ, ਜੋ ਇੰਟੀਰੀਅਰ ਡੈਕੋਰੇਸ਼ਨ ਦਾ ਜਿੰਨਾ ਵੀ ਘਰ 'ਚ ਕੰਮ ਹੁੰਦਾ ਸਾਰਾ ਕਰਦਾ। ਠੀਕ ਹੈ। ਅਤੇ ਜਿਸ ਤਰ੍ਹਾਂ ਬਾਰਿਸ਼ ਵੀ ਹੁੰਦੀ ਪਈ ਆ, ਫਿਰ ਵੀ ਤੁਸੀਂ ਸਾਰੇ ਲੋਕ ਇਕੱਠੇ ਹੋਏ ਹੋ ਇੱਥੇ ਇੱਕ ਜਗ੍ਹਾ ਅੱਗ ਸੇਕਦੇ ਪਏ ਹੋ। ਸ਼ਹਿਰਾਂ ਦੇ ਵਿੱਚ ਹੀਟਰ ਲੱਗੇ ਹੁੰਦੇ ਆ, ਹਰ ਬੰਦਾ ਆਪਣੇ ਆਪਣਾ ਮਤਲਬ ਰੱਖਦਾ ਔਰ ਆਪਣਾ ਆਪਣਾ ਹੀਟਰ ਸੇਕੀ ਜਾਂਦਾ। ਬਹੁਤ ਵਧੀਆ ਲੱਗ ਰਿਹਾ ਮੈਨੂੰ ਅਤੇ ਤੁਹਾਨੂੰ ਇਕੱਠਿਆਂ ਦੇਖ ਕੇ, ਇੱਕਾ ਦੇਖ ਕੇ। ਤੁਸੀਂ ਕੀ ਕਹਿਣਾ ਚਾਹੋਗੇ? ਮੈਂ ਤਾਂ ਵੇਖੋ ਜੀ, ਸਾਡੇ ਪਿੰਡ ਦਾ ਆਪਸੀ ਪ੍ਰੇਮ ਬਹੁਤ ਜ਼ਿਆਦਾ ਅਤੇ ਸਾਰੇ ਮਿਲ ਜੁਲ ਕੇ ਰਹਿੰਦੇ ਅਸੀਂ ਇੱਥੇ ਪਿੰਡ ਦੇ ਵਿੱਚ। ਕੋਈ ਵੀ ਕਿਸੇ ਦੀ ਕੋਈ ਘਾਟ ਵਾਧ ਦੇ ਵਿੱਚ ਇੱਕ ਦੂਜੇ ਦਾ ਸਾਥ ਦੇਈਦਾ ਬਹੁਤ ਜ਼ਿਆਦਾ। ਜਦੋਂ ਕਦੇ ਛੁੱਟੀ ਹੁੰਦੀ ਆ ਅਤੇ ਛੁੱਟੀ ਵਾਲੇ ਦਿਨ ਅਸੀਂ ਸਾਰੇ ਜਾਣੇ ਬੈਠ ਕੇ ਇੱਦਾਂ ਕੋਈ ਮਨੋਰੰਜਨ ਕਰ ਲੈਂਦੇ ਹਾਂ। ਕਿਸੇ ਵੇਲੇ ਕੋਈ ਬੈਠ ਕੇ, ਕਿਸੇ ਵੇਲੇ ਸ਼ਾਮਾਂ ਪੈ ਜਾਂਦੀਆਂ, ਰਾਤ ਵੀ ਪੈ ਜਾਂਦੀ ਆ ਸਾਨੂੰ, ਅਤੇ ਇੱਥੇ ਮੂੰਗਫਲੀ ਰੇੜੀਓ ਲਿਆ ਕੇ ਅਸੀਂ ਸਾਰੇ ਮੁੰਡੇ ਇਕੱਠੇ ਹੋ ਕੇ ਚੱਪ ਚੁੱਪ ਲਈ ਦੀ ਆ ਜੀ। ਬਹੁਤ ਵਧੀਆ ਲੱਗਾ ਜੀ। ਅੱਜ ਵੀ ਪਿੰਡਾਂ ਦਾ ਮਾਹੌਲ ਉਸੇ ਤਰ੍ਹਾਂ ਦਾ ਹੀ ਹੈ, ਕੋਈ ਬਹੁਤਾ ਚੇਂਜ ਨਹੀਂ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਜਣੇ ਇੰਜੋਇਮੈਂਟ ਕਰਦੇ ਪਏ ਆ ਅਤੇ ਇਹਨਾਂ ਨੂੰ ਸੇਕਣ ਦਿਓ ਜੀ ਅੱਗ ਅਤੇ ਅਸੀਂ ਆਪਣੀ ਅਗਲੀ ਸ਼ੂਟਿੰਗ ਵੱਲ ਵੱਧਦੇ ਹਾਂ। ਦੇਖਦੇ ਰਹੋ ਜੀ ਸਤਾਇਆ ਤੇ ਗਲੀਆਂ ਦੇ ਵਿੱਚ ਲੈ ਕੇ ਜਾਵਾਂ ਮੈਂ ਜੋ ਪਿੰਡਾਂ ਵਾਲਿਆਂ ਦੀ ਰੌਣਕ ਵਖਾਵਾਂ ਮੈਂ ਸਤਾਇਆ ਤੇ ਗਲੀਆਂ ਦੇ ਵਿੱਚ ਲੈ ਕੇ ਜਾਵਾਂ ਮੈਂ ਜਿਸ ਦੀਆਂ ਯਾਦਾਂ ਅੱਜ ਵੀ ਮੇਰੇ ਪੌਣ ਕਾਲ ਜੇ ਤੂੰ ਪਿੰਡਾਂ ਵਿੱਚੋਂ ਆਉਂਦੀ ਸੱਜਣਾ ਮਿੱਟੀ ਦੀ ਖੁਸ਼ਬੂ ਪਹੁੰਚ ਚੁੱਕੇ ਹਾਂ ਜੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੰਡੋਰੀ ਰਣ ਸਿੰਘ ਦੇ ਵਿੱਚ ਅਤੇ ਆਓ ਛੋਟੇ ਛੋਟੇ ਬੱਚਿਆਂ ਨਾਲ ਮੁਲਾਕਾਤ ਕਰਦੇ ਹਾਂ ਅਤੇ ਨਾਲੇ ਉਹਨਾਂ ਦੀ ਸ਼ਰਾਰਤਾਂ ਦਾ ਮਜ਼ਾ ਲੈਂਦੇ ਹਾਂ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਤਾਂ ਉਦੋਂ ਸਾਡੇ ਸਕੂਲਾਂ ਦੇ ਵਿੱਚ ਬਾਲ ਸਭਾਵਾਂ ਲੱਗਦੀਆਂ ਹੁੰਦੀਆਂ ਸੀ। ਅੱਜ ਇਸ ਸਕੂਲ ਦੇ ਵਿੱਚ ਆ ਕੇ ਫਿਰ ਆਪਣੀਆਂ ਬਚਪਨ ਦੀਆਂ ਯਾਦਾਂ ਤਾਜ਼ੀਆਂ ਹੋ ਗਈਆਂ ਕਿਉਂਕਿ ਅੱਜ ਇੱਥੇ ਵੀ ਬਾਲ ਸਭਾ ਲੱਗੀ ਹੈ ਜੀ। ਅਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਬੱਚਿਆਂ ਤੋਂ ਕੁਛ ਨਾ ਕੁਛ, ਛੋਟੇ ਛੋਟੇ ਪਿਆਰੇ ਪਿਆਰੇ ਬੱਚੇ ਚੁਲਬਲੇ ਜੇ ਅਤੇ ਚੁਲਬਲੀਆਂ ਜਿਹੀਆਂ ਗੱਲਾਂ ਸੁਣਦੇ ਆ। ਹਾਂਜੀ ਬੱਚਿਓ, ਰੈਡੀ ਹੋ ਜੀ ਤੁਸੀਂ? ਅੰਤਾਕਸ਼ੀ ਖੇਡਣੀ ਆਉਂਦੀ ਹੈ? ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ। ਅਤੇ ਕਿਵੇਂ ਸ਼ੁਰੂ ਕਰੀ ਦੀ ਸੀ ਭਲਾ? ਕਿਸੇ ਕਾ ਸ਼ੁਰੂ ਕਰੋ ਅੰਤਾਕਸ਼ੀ ਲੈ ਕੇ ਪ੍ਰਭੂ ਦਾ ਨਾਮ ਬੋਲੋ ਰਾਮ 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 ਸੀਤਾ ਰਾਮ ਰਾਮ ਕਮਾਲ ਹੈ ਬਈ, ਸਾਡੀ ਵਾਰੀ ਤਾਂ ਅੰਤਾਕਸ਼ਰੀ ਦੀਆਂ 4 ਲਾਈਨਾਂ ਹੁੰਦੀਆਂ ਸੀ, ਤੁਸੀਂ ਤਾਂ ਪੂਰਾ ਕਹਿਤਾ ਹੀ ਪੜ੍ਹ ਦਿੱਤਾ ਹੈ। ਠੀਕ ਹੈ ਜੀ, ਕੌਣ ਸ਼ੁਰੂ ਕਰਿਆ, ਕਿਹਦੇ 'ਤੇ ਆਇਆ ਜੀ? ਰਾਮ ਇੱਧਰ ਆਇਆ ਸੀ, ਉੱਧਰ ਆਇਆ ਸੀ, ਮਤਲਬ ਸਾਰੇ ਬੰਨੇ ਰਾਮ ਆ ਗਿਆ ਜੀ।
ਚਲੋ ਵੈਸੇ ਵੀ ਰਾਮ ਸਾਰੇ ਬੰਨੇ ਜੇ। ਚਲੋ ਜੀ ਚਲ ਬੇਟਾ ਸ਼ੁਰੂ ਕਰ, ਆ ਜਾ ਆ ਜਾ। अज बाबुल तेरे ने एक गल समझाउनी है, इस घर विच तीए तू दिन चार पराउनी है, साडे कोले अमानत तू तेरे होण वाले वरदी, सुनती है लाडलिए तू इज्जत है कर दी, सुनती है लाडलिए तू इज्जत है कर दी, तैनू पाइया झांजरा नहीं केवल छणकाउण लई, किते भटक ना जावे तू ए याद दिलाउण लई, तेरी माँ दे बोल कहे जद ए छण छण कर दी, सुनती है लाडलिए तू इज्जत है कर दी। क्या बात है जी, बहुत बहुत धन्यवाद तुहाडा, बहुत ही वधिया गाया जी बच्चियां ने, ते मैनू लगता अंताक्षरी दा ते इन्हां दा मूड नहीं हैगा, उसे तरह कुछ ना कुछ सुनाउणगे। किसे होर नूं कोई गीत आंदा होवे भंगड़ा? शाबाश शाबाश, क्लैपिंग हो जी जी, जोरदार तालियां। पल्ले पै गया शराबी मेरे, क्या बात है, पल्ले पै गया शराबी मेरे, मैं तो बर्बाद हो गई, आहा मैं तो बर्बाद हो गई, तेरे प्यो दी कमाई नी मैं पीना, तेरे प्यो दी कमाई नी मैं पीना, मैं जमीन बेच के, आहा ओ पीना मैं जमीन बेच के, गाला कड्डा मैं तेरी मां नू, गाला कड्डा मैं तेरी मां नू, जिन्ने ऐसा पुत जम्मिया, आहा ओ जिन्ने ऐसा पुत जम्मिया, गाला कड के वखा मेरी मां नू, गाला कड के वखा मेरी मां नू, मैं गुत तेरी पुट देनी आ, आहा मैं गुत तेरी पुट देनी आ, ला के वखा मेरी गुत नू, हथ ला के वखा मेरी गुत नू, मैं मुछ तेरी पुट देनी आ, आहा मैं मुछ तेरी पुट देनी आ, हथ ला के वखा मेरी मुछ नू, हथ ला के वखा मेरी मुछ नू, मैं लक तेरा भन्न देना आ, आहा मैं लक तेरा भन्न देना आ, के वखा मेरे लक नू, हथ ला के वखा मेरे लक नू, मैं पेकियां नू तुर जाना है, आहा मैं पेकियां नू तुर जाना है, ना जाई नी जाने मेरी शराबी ना भुल जूंगा, शराबी ना भुल जूंगा, शराबी ना भुल जूंगा, शराबी ना भुल जूंगा। क्या बात है जी, बहुत वधिया बहुत वधिया जी, आही एक धमकी हुंदी है जी जिहड़ी हर वोटी अपने लाड़े ने जरूर लांदी है कि भाई मैनू कुछ कहना नहीं हैगा, नहीं तो मैं पेकियां नू तुर जाना। अच्छा कोई आजो आजो, शाबाश बच्चो। हाय जन्म लैण लई भेजी मां तेरी तीन अर्जी है, मंजूर करियां ना करी एह तेरी मर्जी है, अणजमी ती दी अर्जी है, जग जननी नू जग वेखण तो पहला मार देना, बेवस मापिया दे तेनू कदे दाजली साड़ देना, मां दाजली साड़ देना, ऐदां दे पाप कमाउंदी क्यों, ऐदां दे पाप कमाउंदी क्यों, दुनिया खुद गरजी है, हाय जन्म लैण लई भेजी मां तेरी तीन अर्जी है, मंजूर करियां ना करी एह तेरी मर्जी है, रखड़ी वाले दिन दा वीरे नू किन्ना चा होना, जूप गिल वीरे ने सखना गुट वेख रोना, मां होके लै रोना, फिर माए पछतावेंगी, फिर माए पछतावेंगी, कीती अलगर्जी है। थैंक यू। क्या बात है जी, बहुत ही खूबसूरत गाया और एक बहुत अच्छा मैसेज उन्हां लोकां नूं इस बेटी ने दिता है जिहड़े भ्रूण हत्या च शामिल हुंदे ने। बिल्कुल एक एक लफ्ज़ जिहड़ा उह इक मां नूं गुजारिश कर रहा है कि भ्रूण हत्या नहीं होनी चाहीदी, एक अच्छा मैसेज दिता है। ते बच्चों इस तरह हसदे रहो, हसाउंदे रहो, ते देखदे रहो पंजाब वन टीवी।
ਸੱਜਣਾ ਮਿੱਟੀ ਦੀ ਖੁਸ਼ਬੂ ਜਦੋਂ ਮੈਂ ਛੋਟੀ ਜਿਹੀ ਹੁੰਦੀ ਸੀ ਨਾ ਤੇ ਉਦੋਂ ਕੋਟਲਾ ਛਪਾਕੀ ਬਹੁਤ ਜ਼ਿਆਦਾ ਖੇਡਦੀ ਹੁੰਦੀ ਸੀ। ਚਲੋ ਦੇਖਦੇ ਹਾਂ ਭਲਾ ਕਿ ਜਦੋਂ ਅਸੀਂ ਕੋਟਲਾ ਛਪਾਕੀ ਖੇਡਦੇ ਸੀ ਉਦੋਂ ਨਾਲੋਂ ਕੁਛ ਚੇਂਜ ਹੋਇਆ ਕੋਟਲਾ ਛਪਾਕੀ 'ਚ ਜਾਂ ਨਹੀਂ। ਚਲੋ ਦੇਖਦੇ ਹਾਂ ਬੱਚੇ ਕਿਵੇਂ ਖੇਡਦੇ ਆ। ਕੋਟਲਾ ਛਪਾਕੀ ਜੁਮੇ ਰਾਤ ਆਈ ਆ, ਜੇ ਅੱਗੇ ਪਿੱਛੇ ਵੇਖੇ ਉਹਦੀ ਸ਼ਾਮ ਤਾਈ ਆ। ਕੋਟਲਾ ਛਪਾਕੀ ਜੁਮੇ ਰਾਤ ਆਈ ਆ, ਜਿਹੜਾ ਅੱਗੇ ਪਿੱਛੇ ਵੇਖੇ ਉਹਦੀ ਸ਼ਾਮ ਤਾਈ ਆ। ਕੋਟਲਾ ਛਪਾਕੀ ਜੁਮੇ ਰਾਤ ਆਈ ਹੈ, ਜਿਹੜਾ ਅੱਗੇ ਪਿੱਛੇ ਵੇਖੇ ਉਹਦੀ ਸ਼ਾਮ ਤਾਈ ਹੈ। ਕੋਟਲਾ ਛਪਾਕੀ ਜੁਮੇ ਰਾਤ ਆਈ ਹੈ, ਜਿਹੜਾ ਅੱਗੇ ਪਿੱਛੇ ਵੇਖੇ ਉਹਦੀ ਸ਼ਾਮ ਤਾਈ ਹੈ। ਕੋਟਲਾ ਛਪਾਕੀ ਜੁਮੇ ਰਾਤ ਆਈ ਹੈ, ਜਿਹੜਾ ਅੱਗੇ ਪਿੱਛੇ ਵੇਖੇ ਉਹਦੀ ਸ਼ਾਮ ਤਾਈ ਹੈ। ਕੋਟਲਾ ਛਪਾਕੀ ਜੁਮੇ ਰਾਤ ਆਈ ਹੈ। ਹਾਂ ਇੱਕ ਦੂਜੇ ਦਾ ਨਾਲ ਮਿਲ ਸਾਰੇ।